प्रोग्राम भगते मसले सारे दर्शकों बहुत बहुत स्वागत है। पंजाब लई राहत की खबर है, करोना के केस घट आने के चलते पंजाब नूं हुण पूरी तरह खोल दिता गया है। अनलॉक फाइव की प्रक्रिया हुण चल पी है। स्वागत कर रहे हैं कुलवंत जी। कुलवंत जी स्वागत है तुहाडा। कुलवंत जी, केस घटते देख ते मौतां दी दर घटदी वेख पंजाब दे मुख्यमंत्री कैप्टन अमरिंदर सिंह वल्लों अज अनलॉक फाइव की गाइडलाइनस नवीं आई है, जिदे विच हुण नाइट जिहड़ा करफ्यू है लॉकडाउन है नहीं रहेगा जी। साहब सिंह जी, सब तो पहला तो यह खुशी की गल है कि जिहड़ा करोना महामारी जिन्हें पूरे विश्व नूं डराया होया पंजाब दे विच रात की खबर है, पंजाब नूं छड़दा जा रहा ते करोना की जिहड़ी होंद आ उह पंजाब दे विचों खत्म हुंदी नज़र आ रही है, ये खुशी की गल है। तो इस समय करफ्यू हटाउणा ये सेहत विभाग के अधिकारियों नाल मशवरा करके हटाया गया होगा, तो यह एक चंगी गल है कि लोगों का जिहड़ा व्यापार बंद पिया सी उह व्यापार चलन लग जाए, लोग अपने काम कार करन, इस करके एक चंगी राहत भरी खबर है पंजाब वासियों लई। हाँ, हुण इह वी है ना कि नाम है उन्होंने कहा भी पंजाब दे एतवार नूं भी तुसीं दुकानां खोल सकोगे, तो विआह शादियां दे समागम जिहड़े हैगे आ, विआह शादी हो गया, जिहड़ी दूजी रस्मां हो गईआं संस्कार तो बाद भोग दीआं रस्मां, इहदे च 100-100 बंदे तुसीं बुला सकदे हो। हुण बिल्कुल ये पहला इन्होंने ये भी पाबंदियां लाइया सी, 30-30 तो बाद 30 भी किए गए। तो ये इस समय लग रहा कि करोना जिहड़ा आ उह बहुता खतरनाक नहीं रहा पंजाब दे विच, इस करके इन्हां रस्मां दे उत्ते 100 बंदा तो तकरीबन होना ही चाहिए, क्योंकि विआह की रस्म जां भोग की रस्म ये भावें पहला रोक लगी सी, लोग पहला भी इस तरह ही 100 के नेड़ तेड़े जां 100 तो वध ही हो जाते सी, ते ए चंगी गल है ये जिहड़े रातां दित्तियां गईआं ने इहदे नाल जिहड़े पंजाब वासियां दे कम कार चल पैणगे, कम कार व्यापार चलणगे, क्योंकि देखो कैटरिंग वाले हो गए, डीजे वाले हो गए जी, किन्ने बंदे इन्ने महीनों तो बेरोजगार बैठे सीगे जी जी। कल केंद्र सरकार ने सिनेमा हॉल भी खोले, सिनेमा हॉल, सिनेमा हॉल दा रह गए, सिनेमा हॉल एंटरटेनमेंट पार्क भी हुण खोलण दी इजाजत दे दित्ती है। हाँ हाँ जी बिल्कुल, कल केंद्र सरकार दिया दिशा निर्देश आए सी, उहदे विच उन्होंने ये भी कहा सी कि स्टेट आपो अपने हिसाब दे नाल एजुकेशन नूं लैके कहा जी भी स्कूल जिहड़े कॉलेज जिहड़े खोल रहे हैं ना, वो स्टेट इहदे उपर अपने फैसले लै सकदी है। बिल्कुल, ते इह भी हुण मुख्यमंत्री कैप्टन अमरिंदर सिंह ने ही कहा भी इह साडे इह स्कूल दा थोड़े दिन विचार अधीन है, ये असीं तुहानूं हुण जल्द ही दसांगे, पर थोड़े दिन रुक के दसांगे। साहब सिंह जी, भावें सरकार ने राहतां दे दित्तियां पर सानूं सावधानियां वरतण दी अजे भी लोड़ है, क्योंकि जिथे ज्यादा इकट्ठ दे विच जाना है इत्थे तां रोकना चाहांगा। स्ट्रिक्टली मुख्यमंत्री ने पंजाब पुलिस नूं हिदायत दित्ती है भी सोशल डिस्टेंसिंग ते मास्क जरूर पाना होना चाहिए, नहीं तो चलान कटो। बिल्कुल साहब सिंह जी, सावधानियां बहुत ज़्यादा जरूरी है और मास्क जिहड़ी है ये तो सब तो ज़्यादा जरूरी है, क्योंकि जो असी इकट्ठ दे विच जाने हैं लोगों के विचरते हैं तो उत्थे मास्क पाउणी बहुत ज़्यादा जरूरी है। ये भी हो सकता है कि स्कूल जिहड़े ने उह जल्दी पंजाब दे खोल दिते जाण तो उत्थे बच्चों नूं मास्क पा के कह रहे हैं भी नौ स्कूल खोलण दी भी 9वीं तो 12वीं जमात दे बच्चे ही बुलाए जाणगे, क्योंकि जिहड़े 9वीं तो 12वीं दे बच्चे आ थोड़े वड्डे हुंदे आ, क्योंकि ये सोशल डिस्टेंसिंग दी मास्क पाउण दी पालना नूं समझदे आ। बिल्कुल, ते इत्थे जिहड़ी मास्क पाउणा आ ये सब तो ज़्यादा जरूरी है जी, क्योंकि नक ते मूँह राही ही ये बीमारी ज़्यादा वार करती आ, सानू अवेसले नहीं होना चाहिए। एक सर्च भी आई है कहिंदे जे तुसी मास्क पाया तुहाडे सामने लैने पाया तां सिर्फ तुहानू जे उहनू करोना भी हैगा ਤਾਂ ਸਿਰਫ 5-10% ਚਾਂਸ ਹੈ। ਸਭ ਸਿੰਘ ਜੀ, ਇਹਦੇ ਬਾਰੇ ਇਹ ਕਿਹਾ ਜਾਂਦਾ ਕਿ ਜਦੋਂ ਕੋਈ ਬੋਲਦਾ ਆ ਅਤੇ ਜੇ ਉਹਨੂੰ ਕਰੋਨਾ ਆ ਇਹ 6 ਫੁੱਟ ਦੀ ਦੂਰੀ ਤੱਕ ਜਾ ਕੇ ਉੱਥੇ ਡਿੱਗਦਾ ਆ ਅਤੇ ਉੱਥੇ ਹੀ ਖਤਮ ਹੋ ਜਾਂਦਾ ਆ, ਔਰ ਅਗਰ ਮਾਸਕ ਪਾਈ ਹੋਈ ਆ ਜਿਹੜਾ ਬੋਲਦਾ ਉਹਨੇ ਵੀ ਪਾਈ ਆ ਅਤੇ ਦੂਜੇ ਨੇ ਮਾਸਕ ਪਾਈ ਹੋਈ ਆ ਤਾਂ ਖਤਰੇ ਘੱਟ ਜਾਂਦੇ ਆ, ਇਸ ਕਰਕੇ ਸਾਨੂੰ ਸਾਵਧਾਨ ਰਹਿਣਾ ਬਹੁਤ ਜ਼ਿਆਦਾ ਜ਼ਰੂਰੀ ਆ। ਅਤੇ ਮੈਂ ਤੁਹਾਨੂੰ ਨਾਲ ਨਾਲ ਇਹ ਕਹਾਂਗਾ ਕਿ 100 ਬੰਦੇ ਵਿਆਹ ਸ਼ਾਦੀਆਂ ਲਈ ਅਤੇ 100 ਜਿਹੜੀਆਂ ਅੰਤਿਮ ਰਸਮਾਂ ਵਾਸਤੇ ਜਿਹੜੀ ਇਜਾਜ਼ਤ ਦਿੱਤੀ ਆ, ਪਰ ਇਹ ਸਾਰਾ ਕੁਝ ਜਿਹੜੀਆਂ ਪਾਬੰਦੀਆਂ ਪਹਿਲਾਂ ਵੀ ਆਮ ਲੋਕਾਂ ਵਾਸਤੇ ਸੀ ਅਤੇ ਹੁਣ ਵੀ ਆ,
ਸਿਆਸਤਦਾਨਾਂ ਵਾਸਤੇ ਨਹੀਂ ਹੈ। ਬਲਵੰਤ ਜੀ, ਅੱਜ ਅਕਾਲੀ ਦਲ ਵੱਲੋਂ ਕਿਸਾਨਾਂ ਦੇ ਹੱਕ ਵਿੱਚ ਇੱਕ ਰੈਲੀ ਵੀ ਕੱਢੀ ਗਈ ਹੈ, ਜਿਹੜੇ ਤਿੰਨ ਤਖਤਾਂ ਤੋਂ ਸਟਾਰਟ ਹੋ ਕੇ ਚੰਡੀਗੜ੍ਹ ਜਾਣੀ ਸੀਗੀ ਜੀ। ਪਰ ਉਸ ਰੈਲੀ ਦਾ ਹਾਲ ਇਹ ਸੀਗਾ, ਬੰਦੇ ਦੇ ਬੰਦਾ ਚੜਿਆ, ਕੋਈ ਮਾਸਕ ਨਹੀਂ ਪਾਇਆ। ਕਿ ਇਹਨਾਂ ਲਈ ਸਿਆਸਤਦਾਨਾਂ ਵਾਸਤੇ ਨਹੀਂ ਬਿਮਾਰੀ ਇਹ? ਹੁਣ ਤਾਂ ਇੱਥੇ ਰਾਤਾਂ ਮਿਲ ਗਈਆਂ, ਜਦੋਂ ਰਾਤ ਨਹੀਂ ਸੀ ਉਦੋਂ ਵੀ ਇਹੀ ਹਾਲ ਸੀ। ਇਕੱਲਿਆਂ ਅਕਾਲੀ ਦਲ ਨਹੀਂ, ਕਾਂਗਰਸ ਦੀਆਂ ਜਿਹੜੀਆਂ ਰੈਲੀਆਂ, ਕਾਂਗਰਸ ਦੇ ਲੋਕ ਜਿਹੜੇ ਮੁਜ਼ਾਹਰੇ ਕਰ ਰਹੇ ਸੀਗੇ ਉਹ ਵੀ ਇਕੱਠੇ ਹੋ ਕੇ, ਅਤੇ ਸੋਸ਼ਲ ਡਿਸਟੈਂਸਿੰਗ ਤਾਂ ਹੀ ਨਹੀਂ, ਬੰਦੇ 'ਤੇ ਬੰਦਾ ਚੜਿਆ ਹੋਇਆ ਸੀ। ਅਤੇ ਅੱਜ ਵੀ ਉਹੀ ਵੇਖਣ ਵਿੱਚ ਆਇਆ, ਇਹ ਸਿਰਫ ਪਾਬੰਦੀਆਂ ਆਮ ਲੋਕਾਂ ਵਾਸਤੇ, ਇਹ ਨਿਯਮ ਜਿਹੜੇ ਨੇ ਸਿਆਸੀ ਲੋਕਾਂ ਵਾਸਤੇ ਨਹੀਂ ਆ। ਇਹ ਵੀ ਸਰਕਾਰ ਨੂੰ ਵੇਖਣਾ ਪਵੇਗਾ ਕਿ ਜੇ ਅਗਰ ਅਸੀਂ ਨਿਯਮ ਕੋਈ ਲਾਗੂ ਕਰਦੇ ਹਾਂ ਤਾਂ ਉਹ ਸਾਰਿਆਂ ਵਾਸਤੇ ਹੋਣੇ ਚਾਹੀਦੇ। ਹੁਣ ਪਰ ਦੋ ਦਿਨ ਤੋਂ ਬਾਅਦ ਤੋਂ ਰਾਹੁਲ ਗਾਂਧੀ ਦਾ ਦੌਰਾ ਵੀ ਹੈ, ਇਹਨਾਂ ਨੇ ਟਰੈਕਟਰ ਰੈਲੀ ਕੱਢਣੀ ਹੈ, ਉਸ 'ਚ ਵੀ ਇਹਨਾਂ ਵਾਸਤੇ ਇਹ ਤਾਂ ਸ਼ੁਕਰ ਸਸਤੇ ਨਹੀਂ ਰਹੇ। ਇਹ ਤਾਂ ਸ਼ੁਕਰ ਕਰੋ ਕਿ ਕਰੋਨਾ ਜਾ ਰਿਹਾ। ਸਾਹਿਬ ਸਿੰਘ ਜੀ, ਮੈਂ ਤਾਂ ਇਹ ਕਹਾਂਗਾ ਕਿ ਸਾਡੇ ਦੇਸ਼ ਦੇ ਲੋਕਾਂ ਦੇ ਉੱਤੇ, ਪੰਜਾਬੀਆਂ ਦੇ ਉੱਤੇ ਉਸ ਪਰਮ ਪਿਤਾ ਪਰਮਾਤਮਾ ਦੀ ਕਿਰਪਾ ਆ, ਜਿਹਦੇ ਕਰਕੇ ਇਹ ਕਰੋਨਾ ਦੀ ਮਾਰ ਤੋਂ ਬਚੇ ਰਹੇ। ਬਹੁਤਾ ਵੱਡਾ ਨੁਕਸਾਨ ਨਹੀਂ ਹੋਇਆ, ਕਿਉਂਕਿ ਇੱਥੇ ਨਿਯਮਾਂ ਦੀਆਂ ਧੱਜੀਆਂ ਸਾਹਿਬ ਸਿੰਘ ਜੀ ਸ਼ਰੇਆਮ ਉਡਾਈਆਂ ਜਾਂਦੀਆਂ ਰਹੀਆਂ। ਜਦੋਂ ਲੋਕਡਾਊਨ ਸੀ, ਜਦੋਂ ਕਰਫਿਊ ਸੀ, ਉਦੋਂ ਵੀ ਲੋਕਾਂ ਨੇ ਪਰਵਾਹ ਨਹੀਂ ਕੀਤੀ। ਕੱਟ ਕਿਵੇਂ ਸੀਗਾ, ਰਾਸ਼ਨ ਬਿਲਕੁਲ ਆਉਂਦੇ ਸੀਗੇ ਸਾਰੇ ਦੇ ਸਾਰੇ। ਜਿਹੜੀ ਗਿਣਤੀ ਸਰਕਾਰੀ ਅੰਕੜੇ ਜਿਹੜੇ ਸਾਨੂੰ ਦੱਸੇ ਜਾਂਦੇ ਰਹੇ ਵੀ ਇੰਨੇ ਲੋਕਾਂ ਨੂੰ ਕਰੋਨਾ ਹੋਇਆ, ਸਰਕਾਰ ਤਾਂ ਅਸਲ ਦੱਸਦੀ ਕਿਸੇ ਨੂੰ ਕੁਛ ਨਹੀਂ, ਸਰਕਾਰ ਦੇ ਕੋਲ ਪਹੁੰਚਦੇ ਹੀ ਨਹੀਂ ਸੀ ਜੀ। ਇਹ ਟੈਸਟ ਸੈਂਪਲਿੰਗ ਜਿਹੜੀ ਹੁੰਦੀ ਹੈ, ਲੋਕ ਟੈਸਟ ਕਰਵਾ ਹੀ ਨਹੀਂ ਰਹੇ ਸੀ। ਕਈਆਂ ਨੂੰ ਬੁਖਾਰ ਹੋਇਆ, ਉਹ ਘਰੇ ਬੈਠ ਗਏ, ਆਪਣੇ ਆਪ ਨੂੰ ਕੁਆਰੰਟਾਈਨ ਕਰ ਲਿਆ ਘਰ ਦੇ ਵਿੱਚ ਹੀ, ਦੇਸੀ ਉਪਚਾਰ ਕੀਤੇ, ਕਾੜੇ ਪੀਤੇ, ਠੀਕ ਹੋ ਗਿਆ। ਦੂਜੀ ਚੀਜ਼, ਸਾਡੇ ਪੰਜਾਬੀਆਂ ਦਾ ਖਾਣਾ ਜਿਹੜਾ ਆ, ਰਹਿਣਾ ਸਹਿਣਾ ਅਤੇ ਖਾਣਾ ਪੀਣਾ ਆ, ਉਹ ਆਮ ਲੋਕਾਂ ਨਾਲੋਂ ਜ਼ਿਆਦਾ ਵਧੀਆ ਅਤੇ ਜਿਹੜਾ ਪੋਜ਼ਿਟਿਵ ਹੈ। ਜੰਕ ਫੂਡ ਨਹੀਂ ਖਾਂਦੇ। ਇਸ ਕਰਕੇ ਮੈਂ ਤਾਂ ਇੱਕ ਗੱਲ ਇਹ ਕਹਾਂਗਾ ਕਿ ਕੈਪਟਨ ਅਮਰਿੰਦਰ ਸਿੰਘ ਨੇ ਜਦੋਂ ਕਿਹਾ ਸੀ ਨਾ ਵੀ 80% ਲੋਕਾਂ ਨੂੰ ਹੋਏਗਾ, ਅਤੇ ਉਹ 80% ਲੋਕਾਂ ਨੂੰ ਹੋ ਗਿਆ ਹੋਣਾ। ਜੀ, ਇੱਕ ਇੱਥੇ ਰੋਕਣਾ ਚਾਹਾਂਗਾ ਕਿ ਤੁਹਾਨੂੰ ਇੱਦਾਂ ਨਹੀਂ ਲੱਗਦਾ ਇਹ ਜਿਹੜੇ ਵਪਾਰ ਵੀ ਸਾਰੇ ਖੋਲ੍ਹੇ ਜਾ ਰਹੇ ਆ ਹੁਣ ਜੀ, ਉਹ ਇਸ ਕਰਕੇ ਖੋਲ੍ਹੇ ਜਾ ਰਹੇ ਕਿ ਰੋਜ਼ ਤਾਂ ਧਰਨੇ ਪ੍ਰਦਰਸ਼ਨ ਹੋ ਰਹੇ ਆ, ਸਾਰਾ ਕੁਛ ਹੋ ਰਿਹਾ, ਵੀ ਮੁੱਖ ਮੰਤਰੀ ਦੇ ਮਨ 'ਚ ਆਇਆ ਵੀ ਚਲੋ ਵੀ ਹੁਣ ਵੀ ਸਾਰਾ ਕੁਝ ਵਪਾਰ ਵੀ ਖੋਲ੍ਹ ਦਿੱਤੇ ਜਾਣ, ਵਪਾਰੀ ਵਰਗ ਦਾ ਲੱਕ ਟੁੱਟਿਆ ਹੋਇਆ। ਇਹ ਦੋਵੇਂ ਚੀਜ਼ਾਂ ਹੀ ਨੇ ਜੀ। ਇੱਕ ਤਾਂ ਉਹਨਾਂ ਨੇ ਵੇਖਿਆ ਕਿ ਜਦੋਂ ਇਹ ਲੋਕ ਪਰਵਾਹ ਹੀ ਨਹੀਂ ਕਰ ਰਹੇ, ਸ਼ਰੇਆਮ ਉਵੇਂ ਆ, ਇਕੱਠ ਹੋ ਰਿਹਾ, ਉਵੇਂ ਹੀ ਲੋਕ ਜਾ ਰਹੇ ਆ, ਕੰਟਰੋਲ ਤੋਂ ਬਾਹਰ ਹੋ ਰਿਹਾ। ਦੂਜੀ ਚੀਜ਼, ਕਰੋਨਾ ਵੀ ਜਾ ਰਿਹਾ, ਕਰੋਨਾ ਦੀ ਹੋਂਦ ਵੀ ਖਤਮ ਹੋ ਰਹੀ ਆ, ਪੂਰੇ ਹਿੰਦੁਸਤਾਨ ਦੇ ਵਿੱਚ ਹੀ ਰਿਕਵਰੀ ਰੇਟ ਬਹੁਤ ਹਾਈ ਹੋ ਗਿਆ, ਖਾਸ ਕਰਕੇ ਭਾਰਤ ਦੇ ਵਿੱਚ ਰਿਕਵਰੀ ਰੇਟ ਬਹੁਤ ਵਧੀਆ ਰਿਹਾ, ਵਧੀਆ ਵਿਦੇਸ਼ਾਂ ਦੇ ਮੁਕਾਬਲੇ ਅਤੇ ਮੈਂ ਗੱਲ ਫਿਰ ਉਹ ਦੁਹਰਾ ਰਿਹਾ ਕਿ ਸਾਡੇ ਦੇਸ਼ ਦੇ ਉੱਤੇ ਉਸ ਪਰਮਾਤਮਾ ਦੀ ਕਿਰਪਾ, ਬਾਕੀ ਸਾਡੇ ਵੱਲੋਂ ਕੋਈ ਕਸਰ ਨਹੀਂ ਰਹਿੰਦੀ। ਨਿਯਮਾਂ ਦੀਆਂ ਧੱਜੀਆਂ ਉਡਾਉਣ ਦੇ ਵਿੱਚ ਅਤੇ ਲਾਪਰਵਾਹੀਆਂ ਕਰਨ ਦੇ ਵਿੱਚ ਸਾਡਾ ਦੇਸ਼ ਜਿਹੜਾ ਆ ਉਹ ਬਾਕੀ ਦੇਸ਼ਾਂ ਨਾਲੋਂ ਜ਼ਿਆਦਾ ਅੱਗੇ ਆ, ਪਰ ਇੱਥੇ ਕਿਰਪਾ ਇਹ ਰਹੀ ਆ ਕਿ ਜਿਹੜੀਆਂ ਮੌਤਾਂ ਘੱਟ ਹੋਈਆਂ, ਰਿਕਵਰੀ ਰੇਟ ਬਹੁਤ ਜ਼ਿਆਦਾ ਰਿਹਾ, ਅਤੇ ਪੰਜਾਬ ਦੇ ਵਿੱਚ ਤਾਂ ਕਾਫੀ ਗਿਣਤੀ ਵੱਧ ਕੇ ਅਤੇ ਹੁਣ ਬਹੁਤ ਡਾਊਨ ਆ ਗਈ। ਅੱਜ ਤਾਂ ਪਟਿਆਲਾ ਦੇ ਵਿੱਚ ਸਿਰਫ 71 ਲੋਕ ਜਿਹੜੇ ਪੂਰੇ ਜ਼ਿਲ੍ਹੇ ਦੇ ਵਿੱਚ 74 ਆਏ ਸੀ, ਕੱਲ ਵੀ 70-72 ਆਏ ਸੀਗੇ, ਤਕਰੀਬਨ ਘਟਦੇ ਹੀ ਜਾ ਰਹੇ ਆ, ਜ਼ਿਲ੍ਹੇ ਦੇ ਸੀਗੇ ਤੇ ਮੌਤਾਂ ਦੀ ਗਿਣਤੀ ਵੀ ਘੱਟ ਰਹੀ ਆ, ਅਪਰੋਕਸ 40-50 ਦੇ ਵਿੱਚ ਰਹਿ ਰਹੀ ਹੈਗੀ ਹੈ। ਇਹ ਮੌਤਾਂ ਤਾਂ ਜਿਹੜੀਆਂ ਨੇ ਸਾਹਿਬ ਸਿੰਘ ਜੀ ਕਰੋਨਾ ਕਰਕੇ ਨਹੀਂ ਹੈ, ਇਹ ਆ ਵੀ ਜਿਹੜੇ ਲੋਕ ਬਿਮਾਰ ਸੀ ਅਤੇ ਉਹਨਾਂ ਦਾ ਟੈਸਟ ਕੀਤਾ ਗਿਆ, ਉਹਨਾਂ ਨੂੰ ਕਰੋਨਾ ਵੀ ਆਇਆ, ਇਸ ਕਰਕੇ ਕੋਈ ਹੋਰ ਬਿਮਾਰੀ ਦੇ ਨਾਲ ਮੌਤ ਹੁੰਦੀ ਹੈ। ਸੁਭਾਵਿਕ ਹੈ, ਜਿਸ ਟਾਈਮ ਤੁਸੀਂ ਬਿਮਾਰ ਹੋ, ਹਸਪਤਾਲ ਜਾਓਗੇ, ਕਿਤੇ ਨਾ ਕਿਤੇ ਹੱਥ ਲੱਗ ਗਿਆ, ਟੱਚ ਹੋ ਗਿਆ, ਤਾਂ ਉੱਥੋਂ ਹਸਪਤਾਲ ਦੇ ਵਿੱਚੋਂ ਹੀ ਹੋ ਜਾਂਦਾ ਆ, ਅਤੇ ਬਸ ਅਸੀਂ ਤਾਂ ਉਸ ਪਰਮਾਤਮਾ ਦੇ ਸ਼ੁਕਰ ਗੁਜ਼ਾਰ ਹਾਂ ਕਿ ਪੰਜਾਬ ਨੂੰ ਕਰੋਨਾ ਛੱਡਦਾ ਜਾ ਰਿਹਾ, ਅਤੇ ਇਹ ਅਰਦਾਸ ਕਰਾਂਗੇ ਕਿ ਜਲਦੀ ਹੀ ਇਸ ਪੰਜਾਬ ਤੋਂ ਕਿ ਪੂਰੇ ਦੇਸ਼ ਤੋਂ ਪੂਰੀ ਦੁਨੀਆ ਤੋਂ ਹੀ ਇਹਦੀ ਹੋਂਦ ਖਤਮ ਹੋ ਜਾਵੇ, ਸਾਰੇ ਲੋਕ ਠੀਕ ਠਾਕ ਰਹਿਣ, ਅਸੀਂ ਤਾਂ ਇਹ ਅਰਦਾਸ ਕਰਾਂਗੇ। ਕੁਲਵੰਤ ਜੀ, ਬਹੁਤ ਬਹੁਤ ਧੰਨਵਾਦ। ਸਾਡੀ ਵੀ ਪਰਮਾਤਮਾ ਅੱਗੇ ਹੀ ਅਰਦਾਸ ਹੈ ਵੀ ਕਰੋਨਾ ਬਿਮਾਰੀ ਇਕੱਲੀ ਪੰਜਾਬ 'ਚੋਂ ਨਹੀਂ, ਭਾਰਤ 'ਚੋਂ ਨਹੀਂ, ਸਗੋਂ ਪੂਰੇ ਵਿਸ਼ਵ ਭਰ 'ਚੋਂ ਹੀ ਖਤਮ ਹੋਵੇ, ਕਿਉਂਕਿ ਇਹਦੇ ਕਰਕੇ ਪੂਰਾ ਦੇਸ਼ ਦੀ ਅਰਥ ਵਿਵਸਥਾ ਡਾਵਾਡੋਲ ਹੋ ਚੁੱਕੀ ਹੈ। ਫਿਲਹਾਲ ਅੱਜ ਲਈ ਇੰਨਾ ਹੀ, ਕੱਲ੍ਹ ਇਸੇ ਵੇਲੇ ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਆਗਿਆ ਦਿਓ, ਧੰਨਵਾਦ। ਸਬਸਕ੍ਰਾਈਬ ਕਰੋ ਚੜ੍ਹਦੀ ਕਲਾ ਟਾਈਮ ਟੀਵੀ ਨੂੰ ਅਤੇ ਲੇਟੈਸਟ ਅਪਡੇਟ ਪਾਉਣ ਲਈ ਪ੍ਰੈਸ ਕਰੋ ਬੈਲ ਆਈਕਨ।